ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਵਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ-ਬਰ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤਾਂ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਅੰਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਆਉਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ
ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ, ਇਹਦੇ 'ਚ ਕਸੂਰ ਉਹਨਾਂ ਦਾ ਵੀ, ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ, ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ, ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ, ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵ ਹੀ ਜਦੋਂ ਦਾ ਸੰਘਰਸ਼ ਤੁਰੇ ਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ, ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਯਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ, ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ?
ਤਾਂ ਅੱਜ ਅਸੀਂ ਇੱਕ ਵਾਰ ਫੇਰ ਅਮਰਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ ਤਾਂ ਉਸੇ ਤਰ੍ਹਾਂ ਅੱਜ ਬਾਈ ਅਮਰਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ ਲਿੱਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅਮਰਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ। ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ, ਇਹ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅਮਰਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ। ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਵੀ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ DC ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਵਾਂਗੂ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅਮਰਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅਮਰਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ ਹੈ। ਨਹੀਂ ਤਾਂ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ
ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਦੋਂ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਨੂੰ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ, ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ, ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਹਾਂ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ, ਉਦੋਂ ਦੀ ਸਾਡੀ ਦਸ਼ਾ ਇਹ ਹੋ ਗਈ ਹੈ
ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਹੀ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰੇ ਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਤਾਂ ਉਹਨਾਂ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ,
ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਯਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਹੈ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ, ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ-ਬਰ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਧਰ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ ਵੀ ਅੱਜ ਇਹਨਾਂ ਦੀ ਕੀ ਦਸ਼ਾ।
ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪਾਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ। ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ, ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ। ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵ ਹੀ ਜਦੋਂ ਦਾ ਸੰਘਰਸ਼ ਤੁਰੇ ਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ ਲਿੱਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ,
ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ, ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਤਾਂ ਨੌਜਵਾਨਾਂ ਨੂੰ ਕਹਿ ਰਹੇ ਹਾਂ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਅਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ,
ਹੋਇਆ ਉਲਟਾ ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਦੋਂ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਵਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤਾਂ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ, ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ
ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਧਰ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਆਉਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਹੀ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਹੈ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ, ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ, ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵ ਹੀ ਜਦੋਂ ਦਾ ਸੰਘਰਸ਼ ਤੁਰੇ ਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ,
ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਯਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ, ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਹੈਗੀ। ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਯਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਯਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ, ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ।
ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ ਹੈ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪਾਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ, ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਦੋਂ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ,
ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ, ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਤਾਂ ਨੌਜਵਾਨਾਂ ਨੂੰ ਕਹਿ ਰਹੇ ਹਾਂ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪਹੁਲ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਪਹੁੰਚਾਇਆ ਲੀਡਰਾਂ ਨੂੰ,
ਹੋਇਆ ਉਲਟਾ ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾਅ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾਅ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਵਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ, ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਹਾਂ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾਅ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾਅ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ
ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਹੀ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰੇ ਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਦੋਂ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ।
ਇਹਦੇ 'ਚ ਕਸੂਰ ਉਹਨਾਂ ਦਾ ਵੀ ਹੈ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ। ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ, ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਆ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ, ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ-ਬਰ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ DC ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ, ਇਹਦੇ 'ਚ ਕਸੂਰ ਉਹਨਾਂ ਦਾ ਵੀ ਹੈ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ। ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ, ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ,
ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿੱਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ ਹੈ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪਾਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ, ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵ ਹੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਤਾਂ ਉਹਨਾਂ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ। ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ। ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ, ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ। ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ। ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ? ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ।
ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ, ਉਦੋਂ ਦੀ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਵਾਂਗੂ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤਾਂ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ
ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਤਾਂ ਨੌਜਵਾਨਾਂ ਨੂੰ ਕਹਿ ਰਹੇ ਹਾਂ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ। ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤਾਂ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ। ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ
ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿੱਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ, ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰੇ ਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾਅ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾਅ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ।
ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ। ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਹਾਂ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ। ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ DC ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ। ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ। ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ।
ਜੇ ਅਹੁਦੇ ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ, ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਵਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ। ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ? ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ, ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ, ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ।
ਸੋ ਇਸ ਕਰਕੇ ਅਸੀਂ ਤਾਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪਹੁਲ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਆਉਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ, ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿੱਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤਾਂ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ, ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵ ਹੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਤਾਂ ਉਹਨਾਂ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ
ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ, ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੀ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ,
ਅਕਾਲ ਤਖਤ ਸਾਹਿਬ ਦਾ ਦਰਬਾਰ ਸਾਹਿਬ ਦਾ ਉਹ ਮਹਾਰਾਜ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਹੈ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ, ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ। ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹੜਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ, ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਦੋਂ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ?
ਤਾਂ ਅੱਜ ਅਸੀਂ ਇੱਕ ਵਾਰ ਫੇਰ ਅਮਰਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ ਤਾਂ ਉਸੇ ਤਰ੍ਹਾਂ ਅੱਜ ਬਾਈ ਅਮਰਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ ਲਿੱਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅਮਰਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ, ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਤਾਂ ਨੌਜਵਾਨਾਂ ਨੂੰ ਕਹਿ ਰਹੇ ਹਾਂ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅਮਰਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਵੀ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ DC ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅਮਰਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅਮਰਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ
ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵ ਹੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ, ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਹੈ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਵਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ। ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ? ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ, ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ, ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ। ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤਾਂ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ, ਉਦੋਂ ਦੀ ਸਾਡੀ ਦਸ਼ਾ ਇਹ ਹੋ ਗਈ ਹੈ।
ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਧਰ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਆਉਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਹੀ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ, ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤਾਂ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵ ਹੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ,
ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਯਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਹੈ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ, ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ, ਇਹ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ, ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਯਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਯਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ, ਇਹਦੇ 'ਚ ਕਸੂਰ ਉਹਨਾਂ ਦਾ ਵੀ ਹੈ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ
ਤੇ ਉਹ ਇਸ ਪਰਿਵਾਰ ਦੀ ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ ਹੈ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪਾਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਦੋਂ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ
ਐਸਜੀਪੀਸੀ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਆਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ, ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਤਾਂ ਨੌਜਵਾਨਾਂ ਨੂੰ ਕਹਿ ਰਹੇ ਹਾਂ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਵੀ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ,
ਹੋਇਆ ਉਲਟਾ ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਤਾਂ ਉਹਨਾਂ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਵਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ। ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ? ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲ ਨੌਜਵਾਨ ਛਕਣਗੇ ਤਾਂ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ
ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਅੰਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਆਉਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਹੀ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ, ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ, ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ, ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵ ਹੀ ਜਦੋਂ ਦਾ ਸੰਘਰਸ਼ ਤੁਰੇ ਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਤਾਂ ਉਹਨਾਂ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ, ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ
ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਹੈ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ-ਬਰ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤਾਂ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ, ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ।
ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪਾਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ। ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ, ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ। ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵ ਹੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ। ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ,
ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ, ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਵਾਂਗੂ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤਾਂ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਪਹੁੰਚਾਇਆ ਲੀਡਰਾਂ ਨੂੰ।
ਹੋਇਆ ਉਲਟਾ ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਤਾਂ ਨੌਜਵਾਨਾਂ ਨੂੰ ਕਹਿ ਰਹੇ ਹਾਂ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ। ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤਾਂ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ। ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ
ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਹੀ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ, ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰੇ ਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਤਾਂ ਉਹਨਾਂ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ, ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਦੋਂ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ।
ਇਹਦੇ 'ਚ ਕਸੂਰ ਉਹਨਾਂ ਦਾ ਵੀ ਹੈ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ, ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ-ਬਰ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ, ਇਹ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲ ਨੌਜਵਾਨ ਛਕਣਗੇ ਤਾਂ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਧਰ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ DC ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ, ਇਹਦੇ 'ਚ ਕਸੂਰ ਉਹਨਾਂ ਦਾ ਵੀ ਹੈ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ,
ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ, ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ। ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ। ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ, ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਤਾਂ ਉਹਨਾਂ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ। ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਵਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ। ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ। ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ? ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ।
ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਤਾਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ-ਬਰ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪਹੁਲ ਨੌਜਵਾਨ ਛਕਣਗੇ ਤਾਂ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ, ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤਾਂ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ
ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ। ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲਿੱਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ।
ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਅਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤਾਂ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਦੋਂ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ।
ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਹਾਂ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ, ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ DC ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਸਾਰੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ,
ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ ਤੇ ਬੈਠੇ ਨੇ। ਜੇ ਅਹੁਦੇ ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿੱਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ, ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਦੋਂ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਵਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ। ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ? ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ, ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ, ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ।
ਸੋ ਇਸ ਕਰਕੇ ਅਸੀਂ ਤਾਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਧਰ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਆਉਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ, ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤਾਂ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ, ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵ ਹੀ ਜਦੋਂ ਦਾ ਸੰਘਰਸ਼ ਤੁਰੇ ਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ?
ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾਅ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾਅ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ। ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ, ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ। ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ, ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾਅ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾਅ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਅੰਗੂਠਾ ਦੇਊਗਾ ਵੀ ਸਾਡੇ ਬੰਦੇ ਬਾਹਰ ਕੱਢੋ। ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ,
ਅਕਾਲ ਤਖਤ ਸਾਹਿਬ ਦਾ ਦਰਬਾਰ ਸਾਹਿਬ ਦਾ ਉਹ ਮਹਾਰਾਜ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ, ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ। ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰੇ ਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ?
ਤਾਂ ਅੱਜ ਅਸੀਂ ਇੱਕ ਵਾਰ ਫੇਰ ਅਮਰਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ ਤਾਂ ਉਸੇ ਤਰ੍ਹਾਂ ਅੱਜ ਬਾਈ ਅਮਰਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ ਲਿੱਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅਮਰਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ, ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਹਾਂ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅਮਰਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ ਉਦੋਂ ਦੇ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਹੋਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ DC ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਦੇ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅਮਰਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅਮਰਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤੇ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਆ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ
ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵ ਹੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਧਰ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਵਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣੇ ਜਾ ਕੇ ਪੈ ਜੇ, ਕੋਈ ਪੰਜਾਬ ਤੋਂ ਪੈ ਜੇ। ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ। ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ? ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ, ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ। ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਪਰ ਨੌਜਵਾਨ ਅੰਮ੍ਰਿਤ ਛਕਦੇ ਨੇ, ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ। ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ, ਕਿ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ, ਉਦੋਂ ਦੀ ਸਾਡੀ ਦਸ਼ਾ ਇਹ ਹੋ ਗਈ ਹੈ।
ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਧਰ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਆਉਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਝ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਹੀ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹਦੇ 'ਚ ਕਸੂਰ ਉਹਨਾਂ ਦਾ ਵੀ, ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ। ਨਹੀਂ ਤਾਂ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤਾਂ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ, ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵ ਹੀ ਜਦੋਂ ਦਾ ਸੰਘਰਸ਼ ਤੁਰੇ ਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ,
ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਯਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ, ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ। ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ ਤੇ ਤੁਰੇ ਹਾਂ। ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣੇ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤੇ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤੇ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਤਾਂ ਅੱਜ ਅਸੀਂ ਇੱਕ ਵਾਰ ਫੇਰ ਅੰਮ੍ਰਿਤਪਾਲ ਸਿੰਘ ਦੇ ਕੋਲ ਪਹੁੰਚੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਉਤਸ਼ਾਹ ਹੈਗਾ। ਨੌਜਵਾਨ ਜਿਸ ਤਰੀਕੇ ਦੇ ਨਾਲ ਬਾਈ ਦੀਪ ਸਿੱਧੂ ਦੇ ਨਾਲ ਫੋਟੋਆਂ ਕਰਾਉਂਦੇ ਸੀ, ਤਾਂ ਉਸੇ ਤਰ੍ਹਾਂ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਵੀ ਜਿਹੜੀਆਂ ਫੋਟੋਆਂ ਨੇ, ਸੈਲਫੀਆਂ ਨੇ, ਲੈਤੀਆਂ ਜਾ ਰਹੀਆਂ ਨੇ। ਪਰ ਅਸੀਂ ਗੱਲਬਾਤ ਕਰਾਂਗੇ ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਬਾਈ ਅੰਮ੍ਰਿਤਪਾਲ ਦੇ ਵੱਲੋਂ, ਜਿਹੜੇ ਅੱਜ ਪ੍ਰੋਗਰਾਮ ਦਿੱਤੇ ਗਏ ਨੇ ਉਹ ਪ੍ਰੋਗਰਾਮ ਕੀ ਨੇ। ਉਹ ਪ੍ਰੋਗਰਾਮਾਂ ਦੇ ਵਿੱਚ 25 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਆ। ਤਾਂ ਉਸ ਤੋਂ ਬਾਅਦ ਅਸੀਂ SGPC ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਅਸੀਂ ਗੱਲ ਕਰੀਏ ਤਾਂ 25 ਤਰੀਕ ਨੂੰ ਜਿਹੜਾ ਅਨੰਦਪੁਰ ਸਾਹਿਬ ਪਹੁੰਚਣ ਦੀ ਗੱਲ ਕਰੀ ਗਈ ਹੈਗੀ, ਕੀ ਲੱਗਦਾ ਨੌਜਵਾਨਾਂ ਦੇ ਅੰਦਰ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਲੱਗ ਰਿਹਾ ਹੈਗਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਜਾਂ ਨੌਜਵਾਨਾਂ ਨੂੰ ਮਿਲਦੇ ਹੋ? ਦੇਖੋ, ਬਹੁਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਵੀ ਉੱਥੇ ਮਹਾਰਾਜ ਨੇ ਕਿੰਨੇ ਲੋਕਾਂ ਨੂੰ ਬੁਲਾਉਣਾ, ਇਹ ਉਹਨਾਂ ਦੇ ਹੱਥ ਵੱਸ ਹੈ। ਜੇ ਅਸੀਂ ਗੱਲ ਕਰੀਏ ਪਹਿਲਾਂ ਕਾਫੀ ਲੋਕ ਆਏ, ਕਾਫੀ ਚਲੇ ਗਏ, ਕਾਫੀ ਲੋਕਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕਰੀ, ਕਾਫੀ ਲੋਕਾਂ ਨੇ ਕਿਹਾ ਕਿ ਅੰਮ੍ਰਿਤ ਸੰਚਾਰ ਤੁਸੀਂ ਉੱਥੇ ਕਰਵਾਉਂਦੇ ਵੀ ਰਹੇ ਨੇ ਜੇਕਰ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ। ਪਰ ਨੌਜਵਾਨ ਅੰਮ੍ਰਿਤ ਛਕਦੇ ਨੇ, ਫਿਰ ਉਹਨਾਂ ਦੇ ਮਨ ਦੇ ਵਿੱਚ ਅਜਿਹਾ ਕੁਛ ਆਉਂਦਾ ਕਿ ਅੰਮ੍ਰਿਤ ਸੰਚਾਰ ਤੋਂ ਦੂਰ ਹੋ ਜਾਂਦੇ ਨੇ। ਨਹੀਂ, ਦੇਖੋ, ਮਹਾਰਾਜ ਕਿਰਪਾ ਕਰਨ, ਜਿਹੜਾ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਣੀ ਉਹਨੇ ਰਹਿਤ ਵੀ ਰਖਾਉਣੀ ਹੈ। ਇਹ ਸੰਘਰਸ਼ ਦਾ ਰਾਹ ਹੈ, ਇਹ ਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸੋ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਵੀ ਅੰਮ੍ਰਿਤ ਛਕ ਕੇ ਤਿਆਰ ਹੋ, ਮੌਤ ਦੇ ਭੈ ਤੋਂ ਮੁਕਤ ਹੋ ਜਾਓ, ਕਿਉਂਕਿ ਜਿਹੜੀ ਹਕੂਮਤ ਸਾਨੂੰ ਮੌਤ ਤੋਂ ਡਰਾਉਣਾ ਚਾਹੁੰਦੀ ਹੈ, ਇਹ ਅਸੀਂ ਡਰਨਾ ਨਹੀਂ। ਸੋ ਨੌਜਵਾਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਸਾਰਾ ਕੁਝ ਹੈ। ਇੱਕੋ ਇੱਕ ਚੀਜ਼ ਜਿਹੜੀ ਉਹਨਾਂ ਨੂੰ ਹਕੂਮਤ ਦੇ ਬਰਾਬਰ ਖੜਾ ਕਰੂਗੀ, ਉਹ ਖੰਡੇ ਬਾਟੀ ਦੀ ਪੌਲਾ ਨੌਜਵਾਨ ਛਕਣਗੇ ਤੇ ਉਹਦੀ ਰਿਆਇਤ ਵੀ ਰੱਖਣਗੇ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਾਇਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਦੇਖੋ, ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਘਸਿਆਰੇ ਬਣ ਕੇ ਹਕੂਮਤ ਨੂੰ ਇਹ ਤਰਲੇ ਮਿੰਨਤਾਂ ਕਰਨ ਲੱਗ ਪਏ, ਉਦੋਂ ਦੀ ਸਾਡੀ ਦਸ਼ਾ ਇਹ ਹੋ ਗਈ ਹੈ। ਕਾਲੇ ਚੋਲੇ ਕੀ ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ ਤੇ ਸੈਂਟਰ ਦੇ ਗੱਲ 'ਚ ਗੂਠਾ ਦਊਗਾ ਵੀ ਸਾਡੇ ਬੰਦੇ ਬਾਹਰ ਕੱਢੋ, ਉਦੋਂ ਬੰਦੀ ਸਿੰਘ ਬਾਹਰ ਹੋਣੇ, ਉਹਨਾਂ ਚਿਰ ਨਹੀਂ ਆਉਣੇ। ਉਹਨਾਂ ਚਿਰ ਭਾਵੇਂ ਕਾਲੇ ਚੋਲੇ ਛੱਡੋ, ਕਾਲਾ ਮੂੰਹ ਕਰਕੇ ਤੁਰੇ ਫਿਰੀਏ, ਕਿਸੇ ਨੇ ਕੁਛ ਨਹੀਂ ਕਰਨਾ। ਸ਼੍ਰੋਮਣੀ ਕਮੇਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸਿੱਖਾਂ ਦੀ ਸੰਸਥਾ ਕਿ ਉੱਥੇ ਸੁਖਬੀਰ ਬਾਦਲ ਵੀ ਬਿਆਨ ਦਾਗਦੇ ਨਜ਼ਰ ਆਉਂਦੇ ਨੇ। ਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਆ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ, ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਯਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਯਾਦ ਕਰਾਉਣ ਦੀ ਗੱਲ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ, ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ। ਇਹ ਸਾਰਾ ਕੁਝ ਜਿਹੜੀ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਆ ਉਹ ਬਿਲਕੁਲ ਸੈਂਟਰ ਦੇ ਜਿਹੜਾ ਵਾ ਉਹ ਬਾਹਰ ਹੋਣਾ ਚਾਹੀਦਾ। ਖਾਲਸੇ ਰਾਜ ਦੇ ਵਿੱਚ ਵੀ ਜਦੋਂ ਸਾਡਾ ਰਾਜ ਆਪਣਾ ਸੀ ਉਦੋਂ ਵੀ ਅਕਾਲੀ ਜਿਹੜਾ ਹੈਗਾ ਸੀ ਆਪਣਾ ਪ੍ਰਬੰਧ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ, ਉਹ ਮਹਾਰਾਜ ਰਣਜੀਤ ਸਿੰਘ ਦੇ ਕਦੀ ਹੱਥ 'ਚ ਨਹੀਂ ਆਇਆ, ਨਾ ਉਹਨੇ ਕਦੀ ਲੈਣ ਦਾ ਯਤਨ ਕੀਤਾ। ਸੋ ਇਹ ਹੁਕਮਰਾਨ ਨੂੰ ਵੀ ਚਾਹੀਦਾ ਵੀ ਸਿੱਖਾਂ ਦੀ ਜਿਹੜੀ ਸੰਸਥਾ ਉਹਨਾਂ ਨਾਲ ਇੱਦਾਂ ਨਾ ਕੀਤਾ ਜਾਵੇ। ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ, ਇਹਦੇ 'ਚ ਕਸੂਰ ਉਹਨਾਂ ਦਾ ਵੀ ਜਿਹੜੇ ਤਖਤਾਂ 'ਤੇ ਬੈਠੇ ਰਹੇ ਤੇ ਜਿਨ੍ਹਾਂ ਨੇ ਉਸੇ ਸੈਂਟਰ ਦੀ ਦਲਾਲੀ ਕੀਤੀ ਇੰਨੇ ਚਿਰ,
ਉਹਨਾਂ ਲੋਕਾਂ ਨੂੰ ਅੱਜ ਦੁੱਖ ਲੱਗ ਰਿਹਾ, ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਜਦੋਂ ਤੁਹਾਡੀ ਦੁੱਧ 'ਚ ਪਈ ਮੱਖੀਆਂ ਨੂੰ ਕੱਢ ਕੇ ਸੁੱਟਦੇ ਆ ਨਾ ਟਿਸ਼ੂ ਪੇਪਰ ਵਾਂਗੂ ਵਰਤ ਕੇ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ 'ਤੇ ਤੁਰੇ ਹਾਂ। ਸੋ ਹੁਣ ਵੀ ਜੇ ਕੋਈ ਸੈਂਟਰ ਦੇ ਨਾਲ ਮਿਲ ਜੁਲ ਕੇ ਚੱਲਦਾ ਤੇ ਉਹ ਇਸ ਪਰਿਵਾਰ ਦੀ, ਇਹਨਾਂ ਲੋਕਾਂ ਦੀ ਦਸ਼ਾ ਵੇਖ ਲੈਣ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਹਕੂਮਤ ਨਾਲ ਮਿਲ ਕੇ, ਵੀ ਅੱਜ ਇਹਨਾਂ ਦੀ ਕੀ ਦਸ਼ਾ ਹੈ। ਬਲਜੀਤ ਸਿੰਘ ਦਾਦੂਵਾਲ ਵੀ ਸਿੱਖ ਕੌਮ ਦੀ ਗੱਲ ਕਰਦੇ ਨੇ। ਬਲਜੀਤ ਸਿੰਘ ਦਾਦੂਵਾਲ ਇੱਕ ਪਾਸੇ ਤਾੜੀਆਂ ਮਾਰ ਰਹੇ ਨੇ, ਖੁਸ਼ ਹੋ ਰਹੇ ਨੇ, ਕਹਿੰਦੇ ਕਿ ਹਰਿਆਣਾ ਕਮੇਟੀ ਦਾ ਪ੍ਰਬੰਧ ਆ ਜਿਹੜਾ ਉਹ ਬਾਦਲਾਂ ਤੋਂ ਆਜ਼ਾਦ ਹੋ ਗਿਆ। ਦੇਖੋ, ਇਹਨਾਂ ਸਾਰੇ ਲੋਕਾਂ ਨੇ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੀ ਜਿਹੜਾ ਵਾ ਲੰਮੇ ਪੈਣਾ ਹੈ। ਇਹ ਕੋਈ ਹਰਿਆਣਿਓਂ ਜਾ ਕੇ ਪੈ ਜਾਏ, ਕੋਈ ਪੰਜਾਬ ਤੋਂ ਪੈ ਜਾਏ, ਸਵਾਲ ਤਾਂ ਇਹ ਹੈ ਵੀ ਜਿੰਨਾ ਚਿਰ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਦੇ ਵੀ ਸਿੱਖਾਂ ਨੂੰ ਆਜ਼ਾਦ ਕਰੋ, ਉਹਨਾਂ ਚਿਰ ਨਾ ਤਾਂ ਸਾਡਾ ਕੋਈ ਜਥੇਦਾਰ ਹੈ, ਨਾ ਕੋਈ ਸਾਡਾ ਆਗੂ। ਅਸੀਂ ਇਹਨਾਂ ਨੂੰ ਕਿਸੇ ਨੂੰ ਆਗੂ ਨਹੀਂ ਮੰਨਦੇ ਆਪਣਾ। ਅੰਮ੍ਰਿਤਪਾਲ ਕਿਹਨੂੰ ਮੰਨਦਾ ਜਥੇਦਾਰ? ਜੇਕਰ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਨਿਗਾਹ ਦੇ ਵਿੱਚ ਕੌਣ ਜਥੇਦਾਰ ਹੋਣਾ ਚਾਹੀਦਾ? ਜਥੇਦਾਰ ਕੇਵਲ ਅਕਾਲ ਪੁਰਖ ਹੈ। ਉਹਦੇ ਅੱਗੇ ਸੰਘਰਸ਼ ਕਰਨ ਵਾਲੇ ਜਿਹੜੇ ਸਾਰੇ ਅਸੀਂ ਅਹੁਦਿਆਂ ਦੀ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਦੇ ਬੇਸ਼ੱਕ, ਪਰ ਉਹਨਾਂ ਨੂੰ ਵੀ ਅਹੁਦਿਆਂ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬੈਠੇ ਨੇ। ਜੇ ਅਹੁਦੇ 'ਤੇ ਬੈਠਾ ਬੰਦਾ ਆਪਣੇ ਅਹੁਦੇ ਦਾ ਸਤਿਕਾਰ ਨਹੀਂ ਕਰਦਾ, ਉਹਦੀ ਮਰਿਆਦਾ ਦਾ ਪਾਲਣ ਨਹੀਂ ਕਰਦਾ, ਤੇ ਲੋਕ ਉਹਨੂੰ ਟਿਚਰਾਂ ਕਰਨ ਲੱਗ ਪੈਂਦੇ ਨੇ, ਜੋ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਹੋ ਰਿਹਾ ਹੈ। ਨਹੀਂ ਤਾਂ ਇੱਕ ਮੌਕੇ ਦੇ ਉੱਤੇ ਰਾਜੇ ਹੁਕਮਰਾਨ ਵੀ ਇਹਨਾਂ ਦੇ ਹੁਕਮਾਂ 'ਤੇ ਆਣ ਕੇ ਸਜ਼ਾਵਾਂ ਲਵਾਉਂਦੇ ਰਹੇ ਨੇ, ਤੇ ਅੱਜ ਇਹਨਾਂ ਨੂੰ ਅਪੋਇੰਟ ਵੀ ਜਿਹੜੇ ਆ ਰਾਜਨੀਤਿਕ ਬੰਦੇ ਕਰ ਰਹੇ ਨੇ। ਤੇ ਇਹ ਸਮਝਣਾ ਚਾਹੀਦਾ ਵੀ ਦਸ਼ਾ ਕਿਉਂ ਵਿਗੜੀ ਹੈ, ਧਰਮ ਤੋਂ ਦੂਰ ਹੋਣ ਕਰਕੇ ਸਾਰਾ ਕੁਝ ਹੋਇਆ। ਜਥੇਦਾਰਾਂ ਨੂੰ ਚਾਹੀਦਾ ਵੀ ਉਹਨਾਂ ਤੋਂ ਸੇਧ ਲੈਣ, ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗੇ ਸ਼ਹੀਦਾਂ ਤੋਂ ਸੇਧ ਲੈਣ, ਜਿਨ੍ਹਾਂ ਨੇ ਧਰਮ ਨਹੀਂ ਛੱਡਿਆ ਤੇ ਆਪਣੀ ਜਾਨ ਜਿਹੜੀ ਉਹ ਵਾਰ ਦਿੱਤੀ, ਸ਼ਹਾਦਤ ਦਿੱਤੀ ਹੈ। ਉਹਨਾਂ ਤੋਂ ਸੇਧ ਲੈ ਕੇ ਤੁਰਨ ਦੀ ਲੋੜ ਹੈ। ਨੌਜਵਾਨੀ ਦੇ ਬਾਰੇ ਤੁਸੀਂ ਗੱਲ ਕਰਦੇ ਹੋ, ਅਕਸਰ ਨੌਜਵਾਨ ਅੱਜ ਸੈਲਫੀਆਂ ਵੀ ਕਰਵਾ ਰਹੇ ਨੇ, ਫੋਟੋਆਂ ਵੀ ਖਿਚਾ ਰਹੇ ਨੇ। ਅਕਸਰ ਨੌਜਵਾਨ ਸੈਲਫੀਆਂ ਕਰਾਉਣ ਦੇ ਲਈ ਆਉਂਦੇ ਨੇ, ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਪਰ ਜਦੋਂ ਪੰਥ ਦੀ ਗੱਲ ਹੁੰਦੀ ਆ, ਸਿਧਾਂਤਾਂ ਦੀ ਗੱਲ ਹੁੰਦੀ ਆ, ਬੜੇ ਥੋੜ੍ਹੇ ਰਹਿ ਜਾਂਦੇ ਨੇ। ਨਹੀਂ, ਦੇਖੋ, ਇਹ ਸਾਡਾ ਵਹਿਮ ਹੈ। ਦਿੱਲੀ ਮੋਰਚਾ ਲੱਗਾ ਹੈ ਤੇ ਨੌਜਵਾਨਾਂ ਨੇ ਦਿੱਲੀ ਲੈ ਪਹੁੰਚਾਇਆ ਲੀਡਰਾਂ ਨੂੰ। ਹੋਇਆ ਉਲਟਾ, ਹਮੇਸ਼ਾ ਨੌਜਵਾਨਾਂ ਕਦੇ ਪਿੱਠ ਨਹੀਂ ਵਿਖਾਈ। ਜੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ ਹੈ। ਨੌਜਵਾਨਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਉਹ ਜਿਵੇਂ ਦੇ ਵੀ ਨੇ ਸਾਡੇ ਆਪਣੇ ਨੇ, ਤੇ ਉਹਨਾਂ ਨੇ ਉਹ ਜਿਹੜੀ ਵੀ ਦਸ਼ਾ 'ਚ ਨੇ, ਅੱਜ ਕੋਈ ਮੋਨਾ ਘੋਨਾ ਹੈ, ਉਹਦੇ 'ਚ ਪੰਥ ਪ੍ਰੇਮ ਹੈਗਾ। ਉਹਨਾਂ ਨੂੰ ਪ੍ਰੇਰਿਤ ਕਰਕੇ ਨਾਲ ਲੈ ਕੇ ਤੁਰਨ ਦੀ ਲੋੜ ਹੈ। ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਉਹਨਾਂ ਨੇ ਸਦੀਵੀ ਜਦੋਂ ਦਾ ਸੰਘਰਸ਼ ਤੁਰਿਆ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਜਾਨ ਦੀ, ਨਾ ਘਰ ਦੀ, ਨਾ ਬਾਹਰ ਦੀ। ਜਦੋਂ ਕਿਤੇ ਪਿੱਠ ਵਿਖਾਈ ਹੈ ਤੇ ਆਗੂ ਨੇ ਵਿਖਾਈ, ਹੋਰ ਕਿਸੇ ਨੇ ਨਹੀਂ ਵਿਖਾਈ। ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਉਹ ਮੌਜੂਦ ਸਨ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ ਤਾਂ ਉਹਨਾਂ ਨੇ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਨੌਜਵਾਨ ਹਮੇਸ਼ਾ ਪੰਥ ਦੇ ਨਾਲ ਰਹਿੰਦੇ ਨੇ, ਸਿਧਾਂਤਕ ਮੁੱਦਿਆਂ ਦੇ ਉੱਪਰ ਲੜਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਲੇ ਚੋਲੇ ਪਾ ਕੇ ਜਿਹੜਾ ਇੱਕ ਪ੍ਰਦਰਸ਼ਨ ਕਰਿਆ ਜਾਂਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਕੀ ਸੋਚਦਾ ਉਸ ਦੇ ਬਾਰੇ? ਕਾਲੇ ਚੋਲੇ ਕੀ, ਕਾਲੇ ਮੂੰਹ ਕਰਕੇ ਤੁਰੇ ਫਿਰੀ ਤਾਂ ਵੀ ਬੰਦੀ ਸਿੰਘ ਉਹਨਾਂ ਰਿਹਾ ਨਹੀਂ ਕਰਨੇ। ਬੰਦੀ ਸਿੰਘ ਉਦੋਂ ਰਿਹਾ ਹੋਣੇ ਜਿੱਦਣ ਪੰਥ ਇਕੱਠਾ ਹੋ ਕੇ ਤੇ ਹਮਲਾ ਮਾਰੂਗਾ, ਸੰਘਰਸ਼ ਕਰੂਗਾ। ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਆ ਜਾਂਦਾ ਕਿ ਜਿਹੜੀ ਹਰਿਆਣੇ ਦੀ ਕਮੇਟੀ ਆ ਉਹ ਅਲੱਗ ਕਰ ਦਿੱਤੀ ਗਈ ਹੈ। ਇਹ ਸਿੱਖਾਂ ਦੀ ਬਦਕਿਸਮਤੀ ਹੈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਮੇਟੀਆਂ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਉਹਨਾਂ ਦੀ ਇਲੈਕਸ਼ਨ ਕਰਾਉਣ ਦਾ ਫੈਸਲਾ ਸੁਪਰੀਮ ਕੋਰਟ ਦੇ ਹੱਥ 'ਚ ਹੈ। ਇਸ ਦੁਨੀਆ ਦੇ ਉੱਤੇ ਕਿਸੇ ਵੀ ਧਰਮ 'ਤੇ ਅਜਿਹੀ ਗੁਲਾਮੀ ਨਹੀਂ ਹੈਗੀ ਜਿਹੜੀ ਸਿੱਖਾਂ 'ਤੇ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ। ਕਮੇਟੀ ਇਕੱਲੀ ਬਾਦਲਾਂ ਦੇ ਹੱਥੋਂ ਆਜ਼ਾਦ ਕਰਾਉਣ ਦੀ ਗੱਲ ਨਹੀਂ, ਕਮੇਟੀ ਨੂੰ ਇਸ ਕਾਨੂੰਨੀ ਨੁਕਤਿਆਂ ਤੋਂ ਵੀ ਆਜ਼ਾਦ ਕਰਾਉਣ ਦੀ ਗੱਲ ਹੈ। ਵੀ ਅਸੀਂ ਨਹੀਂ ਚਾਹੁੰਦੇ ਵੀ ਡੀਸੀ ਸਾਡੀਆਂ ਮੀਟਿੰਗਾਂ ਅਰੇਂਜ ਕਰਦਾ ਫਿਰੇ ਜਾਂ ਉਹਨਾਂ ਨੂੰ ਲੀਡ ਕਰੇ। ਨਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਹਿੰਦੁਸਤਾਨ ਦੀ ਹਕੂਮਤ ਦੇ ਮੂੰਹ ਵੱਲ ਵੇਖੀਏ ਵੀ ਅਸੀਂ ਇਲੈਕਸ਼ਨ ਕਦੋਂ ਕਰਾਉਣੀ ਆਪਣੀ।